ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤਾਂ ਆਪਾਂ ਅੱਜ ਤਾਂ ਹੁਣ ਡੇਲੀ ਵਲੌਗ ਸਟਾਰਟ ਕਰਨ ਜਾ ਰਹੇ ਹਾਂ 10:25 'ਤੇ। ਉੱਠਿਆ ਤਾਂ ਮੈਂ ਸਵੇਰੇ 6 ਵਜੇ ਦਾ ਹੋਇਆ। ਉੱਠਿਆ ਕਾਹਨੂੰ, ਉਠਾਇਆ ਹੋਇਆ ਅਤੇ ਉੱਠ ਕੇ ਆਪਾਂ ਪੜ੍ਹੇ ਸੀਗੇ ਕਿਉਂਕਿ ਪੇਪਰ ਨੇੜੇ ਨੇ ਹੁਣ ਬੋਰਡ ਦੇ। ਅਤੇ ਹੁਣ ਆਪਾਂ ਚੱਲੇ ਹਾਂ ਜਿਮ। ਇਹ ਕੋਲਡ ਸਟਾਰਟ ਹੋਊਗਾ 7 ਦਿਨਾਂ ਤੋਂ ਬਾਅਦ, ਹਫ਼ਤੇ ਬਾਅਦ। ਤੇ ਥੋੜ੍ਹੇ RPM ਵਧਾਏ, ਹੋਰ ਕੁਛ ਨਹੀਂ ਕੀਤਾ। ਵਾਹਿਗੁਰੂ, ਸਟਾਰਟ ਹੋ ਜਾਵੇ। ਅਤੇ ਲੌਂਗ ਬੋਟਲ ਸਲੈਂਸਰ ਆ। ਰੇਸ ਕਰਦੇ ਆ। ਜਮਾ ਜਿਹੜਾ ਮੋਟਰਸਾਈਕਲ ਆਪਾਂ ਠੰਡਾ ਸਟਾਰਟ ਕੀਤਾ ਅਤੇ ਕਿੱਕਾਂ ਲਈਆਂ ਇਹਨੇ 3-4, ਪਰ ਹੁਣ ਸਟਾਰਟ ਆਏ ਆਪਣੇ ਆਪ। ਅਤੇ ਆਵਾਜ਼ ਦੇਖ ਸਕਦੇ ਹੋ ਤੁਸੀਂ ਲੌਂਗ ਬੋਟਲ ਨਾਲ। ਥੋੜ੍ਹੀ ਦੇਰ ਇਹਨੂੰ ਆਈ ਰਹਿਣ ਦਿੰਦੇ ਹਾਂ, ਗਰਮ ਹੋ ਜਾਊਗਾ, ਧੁੱਪੇ ਕਰ ਲੈਂਦੇ ਹਾਂ। ਪਰ ਮੋਟਰਸਾਈਕਲ ਆਪਣਾ ਹੁਣ ਗਰਮ ਹੋ ਰਿਹਾ। ਮੇਰੇ 7-8 ਮਿੰਟ ਹੋ ਗਏ ਇਹਨੂੰ ਸਟਾਰਟ ਕੀਤੇ ਨੂੰ। RPM ਜਿਹੜੇ ਹੈਗੇ ਨੇ ਉਹ ਇਹਦੇ ਹੁਣ ਕਾਫੀ ਹਾਈ ਨੇ, ਜ਼ਿਆਦਾ ਹਾਈ ਨੇ, ਕਿਉਂਕਿ ਆਪਾਂ ਕੋਲਡ ਸਟਾਰਟ ਕੀਤਾ ਸੀਗਾ। ਪਾਣੀ ਛੱਡਦਾ ਅੱਜ, ਹਾਈ ਤੇ ਚਲਾ ਕੇ ਦੇਖਦੇ ਹਾਂ। RPM ਦੇ ਵੀਰੇ ਨਿਆਰੇ ਬਹੁਤ ਨੇ। ਹੁਣ ਆਪਣਾ ਮੋਟਰਸਾਈਕਲ 5ਵੇਂ ਗੇਅਰ 'ਚ ਆ ਅਤੇ 35 ਦੀ ਸਪੀਡ 'ਤੇ ਆ। ਬਾਅਦ ਚੈੱਕ ਮੋਟਰਸਾਈਕਲ ਆਪਣਾ ਥੋੜ੍ਹਾ ਹਿੱਲਦਾ, ਉਹ ਗੱਲ ਹੈਗੀ ਆ। ਪਰ 5ਵੇਂ ਗੇਅਰ 'ਚ ਆ ਬਈ, ਉਹ ਵੀ 40 ਤੋਂ ਥੱਲੇ ਆ। ਕੋਈ ਬਿਨਾਂ ਮੋਟਰਸਾਈਕਲ ਸੈਟਿੰਗ ਦੇ ਹੈ ਨਾ। ਵਿਊ ਚੈੱਕ ਕਰੋ ਆਸੇ ਪਾਸੇ ਦਾ। ਪਿੰਡਾਂ 'ਚ ਬਈ ਆਹੀ ਨਜ਼ਾਰਾ ਹੁੰਦਾ, ਕੋਈ ਟ੍ਰੈਫਿਕ ਨਹੀਂ, ਕੋਈ ਕੁਛ ਨਹੀਂ, ਆਸੇ ਪਾਸੇ ਸਿਰਫ ਖੇਤ, ਖਾਲੀ ਰਾਹ, 40 ਤੋਂ ਥੱਲੇ ਬੁਲਟ।
ਹੁਣ ਵਰਕਆਊਟ ਆਪਣਾ ਹੋ ਚੁੱਕਿਆ ਕੰਪਲੀਟ 12-16 ਉਹਨੂੰ 1.5-2 ਘੰਟੇ ਲੱਗ ਜਾਂਦੇ ਆ ਜੇ ਪੂਰਾ ਤਕੜਾ ਵਰਕਆਊਟ ਕਰਨਾ ਹੋਵੇ। ਤੇ ਹੁਣ ਚੱਲਦੇ ਆ ਘਰ। ਮੋਟਰਸਾਈਕਲ ਹਾਈ RPM ਤੇ ਆ, ਇਹਦੀ ਉਹ ਚ ਨਟ ਜਾਂ ਟਾਇਟ ਆ। ਤੇ ਹੁਣ ਦੇਖਿਓ ਕਿੱਕ ਚ ਕਿਵੇਂ ਸਟਾਰਟ ਹੋ। ਰੋਟੀ ਪਾਣੀ ਹੁਣ ਆਪਣਾ ਖਾ ਲਿਆ, 2 ਵਜੇ ਨੇ, ਧੁੱਪੇ ਬੈਠੇ ਆ, ਸ਼ਰਟ ਲਾਈ ਹੋਈ ਆ ਤੇ ਹੁਣ ਟੈਸਟ ਪ੍ਰਪੇਅਰ ਕਰਾਂਗੇ ਆਪਣਾ ਟਿਊਸ਼ਨ ਵਾਲਾ, ਫਿਰ ਆਪਾਂ ਟਿਊਸ਼ਨ ਚੱਲਾਂਗੇ।